ਬੁੜਗਾਮ ਚਾਪਰ ਹਾਦਸੇ ਵਿੱਚ ਬੀਤੇ ਲੰਘੇ ਦਿਨ ਆਪਣੀ ਜਾਨ ਗੁਆਉਣ ਵਾਲੇ ਚੰਡੀਗੜ੍ਹ ਦੇ ਭਾਰਤੀ ਏਅਰ ਫੋਰਸ ਵਿੱਚ ਵਿੰਗ ਕਮਾਂਡਰ ਵਜੋਂ ਤਾਇਨਾਤ ਸਿਧਾਰਥ ਦੀ ਅੱਜ ਸ਼ਾਮ 4 ਵਜੇ ਚੰਡੀਗੜ੍ਹ 'ਚ ਮ੍ਰਿਤਕ ਦੇਹ ਪਹੁੰਚੇਗੀ। ਚੰਡੀਗੜ੍ਹ ਤੋਂ ਅਜੀਤ ਵੈਬ ਟੀਵੀ ਲਈ ਸੁਰਿੰਦਰਪਾਲ ਸਿੰਘ ਦੀ ਰਿਪੋਰਟ। ਮੈਂ ਸਤੀਸ਼ ਚੰਦਰ ਵਸ਼ਿਸ਼ਠ ਔਰ ਸਿਧਾਰਥ ਵਸ਼ਿਸ਼ਠ ਬਹੁਤ ਦੁੱਖ ਦੀ ਘੜੀ ਹੈ ਜੀ। ਕਿਸ ਸਿੱਕੇ ਨਾਲ ਹੋਇਆ ਸੀ ਸਾਰਾ ਕਿ ਤੁਹਾਨੂੰ ਕਿਸ ਸਿੱਕੇ ਤੁਹਾਨੂੰ ਪਤਾ ਪਤਾ ਕਿਵੇਂ ਉਹਨਾਂ ਦੇ CEO ਨੇ ਜਿਹੜੇ ਦੇਖ ਕੇ ਟੀਵੀ ਦੇ ਰਹੇ ਸੀ ਪਰ ਸਾਨੂੰ ਇਹ ਸੀ ਕਿ ਬਹੁਤ ਟਰੈਂਡ ਪਾਇਲਟ ਸੀ ਇਹ ਜਿਹੜਾ ਜਿੰਨੇ ਕੁ ਦਾ ਜਹਾਜ਼ ਦਾ ਪਾਇਲਟ ਜਿਹੜਾ ਸੀ ਜਿਹੜਾ ਇਜੈਕਟ ਹੋਇਆ ਉਸਨੂੰ ਟਰੇਸ ਕਰਨ ਨਹੀਂ ਦੇ ਸੀ। ਇਹ ਹੁਣ ਪਰਮਾਤਮਾ ਜਾਣਦਾ ਹੈ ਸਰ ਤੁਹਾਡਾ ਕਿਸਾਨ ਵੱਲੋਂ ਸਟ੍ਰਾਈਕ ਹੋਇਆ ਕਿਆ ਹੋਇਆ ਲੇਕਿਨ ਹਾਲੇ ਤੱਕ ਉਹਨੇ ਕੋਈ ਕੁਛ ਚੱਲੀ ਮਿਲਦਾ ਅਤੇ ਉਹਨਾਂ ਦੇ ਨਾਲ ਹੋਰ ਵੀ ਕੁਛ ਸੀਗੇ ਪਾਇਲਟ ਇੱਕ ਪਾਇਲਟ ਹੋਰ ਸੀਗਾ ਚਾਰ ਹੋਰ ਸੀ ਬੰਦੇ।